अस्सलाम वालेकुम, की हाल है वीरो? ठीक हो? अच्छा जी, असी आए सी सरगोधे ते असी अज सरगोधे व्लॉग बनावांगे। असी आए सी सरगोधे असद नूं लैण। असद आया सी इत्थे पहलां दा, इन्हां दा पिंड इत्थों पिछला सरगोधा है। ते तुसीं पूरी वीडियो लाजमी देखना। असी हुण सुते पे उठे हां, सी राती इत्थे सुटे। आ भाई सी नाल अभी कज़न ही ने अपने, हां ओ परला वज़ा ने ते आ कज़न ने। ਹੁਣ ਅਸੀਂ ਚੱਲੇ ਹਾਂ ਨਾਸ਼ਤਾ ਕਰਨ, ਉਸ ਤੋਂ ਬਾਅਦ ਅਸੀਂ ਜਾਣਾ ਕਿਨੂਆਂ ਦੇ ਬਾਗ ਚ, ਫਿਰ ਉਸ ਤੋਂ ਬਾਅਦ ਜਾਣਾ ਅਸੀਂ ਗੋੜਾ ਲੈ ਵੇਲਣੇ ਤੇ, ਫਿਰ ਅਸੀਂ ਵਾਪਸ ਜਾਣਾ ਇੱਥੋਂ ਗੁਜਰਾਂ ਵਾਲੇ, ਫਿਰ ਉਸ ਤੋਂ ਬਾਅਦ ਲੋੜ ਜਾਣਾ। ਤੁਹਾਨੂੰ ਸਾਰੀ ਵੀਡੀਓ ਵਹਾਵਾਂਗੇ, ਲਾਜ਼ਮੀ ਦੇਖਣਾ। ਤੇ ਇਹ ਵਲੌਗ ਦਾ ਐਂਡ ਹੁਣ ਰਾਤ ਨੂੰ ਹੀ ਹੋਏਗਾ ਪੂਰੀ ਵੀਡੀਓ। ਹੁਣ ਸ਼ੁਰੂ ਹੋ ਗਿਆ ਸਵੇਰ ਤੋਂ ਤੇ ਰਾਤ ਤੱਕ ਮੁੱਕ ਹੀ ਜਾਏਗਾ। ਵੈਸੇ ਐਡਾ ਵੱਡਾ ਵਲੌਗ ਹੁੰਦਾ ਨਹੀਂ ਹੈ ਨਾ, ਇਹ ਵੱਡਾ ਹੋਏਗਾ, ਯੂਟਿਊਬ ਵਾਲੇ ਵੀ ਨਹੀਂ ਐਕਸੈਪਟ ਕਰਦੇ, ਵੱਡਾ ਕਰਾਂਗੇ 24 ਘੰਟੇ ਦਾ। ਫਿਲਹਾਲ ਤੇ ਕਿਨੂੰ ਜੀ ਤੋਂ ਪੁੱਛਣੇ ਨਾ ਉਦੋਂ ਜੋ ਮਜ਼ਾ ਆ ਰਿਹਾ ਹੈ, ਕਿਨੂੰ ਪੋੜ ਕੇ ਲੈ ਕੇ ਜਾਣੇ ਨੇ, ਕਿਨੂੰ ਖਾਣ ਆਏ ਆ, ਉਸ ਤੋਂ ਬਾਅਦ ਗੁੜ ਸਭ ਕੁਝ ਤੁਹਾਨੂੰ ਵਹਾਵਾਂ। ਹਾਂਜੀ, ਅਸੀਂ ਜਾ ਰਹੇ ਹਾਂ ਹੁਣ, ਮਿਲਦਾ ਮਾਲਟਿਆਂ 'ਚ ਜਾ ਰਹੇ ਹਾਂ ਨਾ, ਮਾਲਟਿਆਂ 'ਚ ਵੀ, ਮਾਲਟਿਆਂ ਵਾਲੇ ਡੇਰੇ ਜਾ ਰਹੇ ਹਾਂ। ਮਾਲਟਿਆਂ 'ਚ ਡੇਰੇ ਥੋੜੇ ਜਿਹਾ ਬਾਗ ਹੁੰਦੇ ਨੇ, ਇਹਨਾਂ ਦਾ ਨਾ ਉੱਥੇ ਬਾਗ ਹੋਊਗੇ ਤੇ ਉੱਥੇ ਹੀ ਲੈ ਕੇ ਚੱਲਾ। ਅਸਾਂ ਤੁਹਾਡਾ ਆਪਣਾ ਅਲਹਮਦੁਲਿਲਾ ਆਪਣਾ, ਲੇਕਿਨ ਹੁਣ ਵਿੱਚ ਸਿਰਫ 2 ਲੈਣਾ ਰੱਖੀਆਂ ਨੇ, ਮਤਲਬ ਵੇਚਣ ਤੋਂ ਮੁਰਾਦ ਬਾਗ ਨਹੀਂ। ਨਾ ਨਾ, ਮਾਲਕ ਆ ਜਾਂ ਅਸਲੀ ਮਾਲਕ ਆ ਜਾਂ, ਨਹੀਂ ਨਹੀਂ ਬਾਗ ਆਪਣਾ। ਲੇਕਿਨ ਮੈਂ ਛੋਟਾ ਜਿਹਾ ਹੁੰਦਾ ਸੀ ਨਾ ਤੇ ਡੇਰੇ ਤੇ ਉੱਥੇ ਸਾਡੇ ਨਾਲ ਦੇ ਚਾਚੀਆਂ ਦੇ ਗੰਨੇ ਸੀ। ਅੱਛਾ, ਤੇ ਯਾਰ ਮੇਰੇ ਕਹਿੰਦੇ ਕਿ ਗੰਨੇ ਛੁਪਣੇ ਨੇ, ਮੈਂ ਕਿਹਾ ਸਾਡੇ ਤੇ ਬੜੇ ਗੰਨੇ ਲੱਗੇ ਨੇ, ਐਵੇਂ ਝੂਠ ਮਾਰ ਬੈਠਾ ਮੈਂ। ਉਹ ਸਾਡੇ ਡੇਰੇ ਤੇ ਆ ਗਏ। ਅੱਛਾ, 6ਵੀਂ 7ਵੀਂ ਚ ਪੜ੍ਹਦਾ ਹੁੰਦਾ ਸੀ ਉਹ ਨਾ, ਗੰਨੇ ਅਸੀਂ ਚਾਚਿਆਂ ਦੇ ਮੈਂ ਲੈ ਗਿਆ ਕਮਾਤੇ ਪੁੱਟੇ ਤੋਂ, ਮੇਰਾ ਚਾਚਾ ਆ ਗਿਆ। ਚਾਚਾ ਦੂਰ ਤੇ ਹੀ ਲੱਗਦਾ ਸੀ, ਉਹਨੇ ਫਿਰ ਸਾਨੂੰ ਤਾਂ ਕੰਨ ਬਣਾ ਦਿੱਤਾ, ਤੈਨੂੰ ਵੀ ਕੰਨ ਬਣਾ ਦਿੱਤੇ, ਖੱਬੇ ਖੱਬੇ ਕਿਤੇ ਨਾ ਮਾਲ ਟਿਕਾ ਕੇ ਵੀ ਕੰਨ ਨੀ ਫੜਨੇ ਪਏ ਨਾ। ਹੁਣ ਮੇਰੇ ਕੋਲ ਮੁਰਗਾ ਨੀ ਭਰਿਆ ਜਾਂਦਾ। ਨਹੀਂ ਨਹੀਂ, ਮਤਲਬ ਯਾਰ ਬਾਗ ਆਪਣਾ, ਲੇਕਿਨ ਸਾਰਾ ਬਾਗ ਥੋੜੀ ਖਾਧਾ ਜਾਂਦਾ, ਵਿੱਚ ਨਹੀਂ ਹੁੰਦਾ ਫਿਰ ਜਦੋਂ ਮਾਲ ਤੇ ਪੱਕ ਜਾਂਦੇ ਨੇ, ਮਤਲਬ ਫੜਿਆ ਜਾਈਏ। ਤੂੰ ਵੀ ਕਹਿੰਦੇ ਪੈਸੇ ਨੀ ਲੈ। ਆਹੋ, ਨਹੀਂ ਇੱਥੇ ਵੈਸੇ ਆ ਵੇ ਕਿ ਇੱਕ ਮਾਲਟਾ ਤੋੜੀਏ ਨਾ, ਉਹਦਾ 5000 ਰੁਪਇਆ ਜੁਰਮਾਨਾ ਇੱਕ ਮਾਲਟੇ ਦਾ। ਲਿਖ ਕੇ ਲਾਇਆ ਕਿਤੇ? ਲਿਖ ਕੇ ਨਹੀਂ, ਇਹ ਪਿੰਡ ਵਾਲਿਆਂ ਨੇ, ਸਾਰੇ ਨੇ ਕੀਤੀ ਸੀ ਗੱਲ ਵੀ, ਪੰਚਾਇਤ ਦੇ ਵਿੱਚ ਗੱਲ ਹੋਈ ਹੈ। ਅੱਛਾ, ਐਡੇ ਮਹਿੰਗੇ ਮਾਲਟੇ ਕੀ ਸੋਨੇ ਦੇ ਨੇ? ਨਹੀਂ ਨਹੀਂ, ਬਸ ਇੱਕ ਚੋਰੀ ਹੈ ਨਾ, ਚੋਰੀ ਜਿਹੜਾ ਕਰੇ ਉਹਦਾ ਭੁਗਤਣਾ ਤੇ ਪੈਣਾ ਹੈ। ਬਾਕੀ ਤੁਹਾਨੂੰ ਬਸ ਪਹੁੰਚਣ ਵਾਲੀਆਂ ਡੇਰੇ ਤੇ ਦਿਖਾਉਂਦੇ ਹਾਂ ਨਿਸ਼ਾਨ, ਜਿਹੜੇ ਉੱਥੇ ਚੱਲ ਕੇ ਦਿਖਾਉਂਦੇ ਹਾਂ ਕਿ ਕੀ ਖਾਧਾ। ਤੇ ਇੱਥੇ ਕਿਨੂਆਂ ਦੇ ਬੂਟੇ ਤੁਸੀਂ ਵੇਖ ਰਹੇ ਹੋ ਪਿੱਛੇ ਕਿੰਨੇ ਲੱਗੇ ਨੇ, ਠੀਕ ਹੈ। ਇਹ ਇੱਕ ਫਰੂਟਰ ਦਾ ਬੂਟਾ ਵੀ ਹੈ, ਫਰੂਟਰ ਤੇ ਖਾਲੀ ਹੋ ਗਿਆ ਤੇ ਕਿਨੂ ਹੀ ਜ਼ਿਆਦਾ ਲੱਗੇ ਨੇ। ਕਿਨੂ ਵੇਖ ਕਿੰਨੇ ਲੱਗੇ ਨੇ, ਖਾਓ। ਖਾਵਾਂਗੇ ਹੀ ਹੁਣ, ਇਹ ਇੱਧਰ ਮਾਰ, ਮੈਂ ਰੋਟੀ ਖਾ ਕੇ ਆ। ਮੈਂ ਨਾ ਇੱਕ ਫਰੂਟਰ ਖਾਣਾ। ਹਾਂ, ਇਹ ਛੋਟਾ ਜਿਹਾ ਮੈਨੂੰ ਲੱਗਦਾ ਮਿੱਠਾ ਹੋਇਆ। ਫਰੂਟਰ ਜਿਹੜੇ ਤੋੜੇ ਨੇ ਉਹ ਪਏ ਨੇ, ਉਹ ਲਈ ਤੋੜ ਲਿਆ ਤੂੰ, ਜਿਹੜੇ ਉੱਥੇ ਪਏ ਨੇ। ਹਮਜ਼ਾ ਤੂੰ ਹੀ ਲਾ ਕੇ ਦੇ ਦੇ ਫਰੂਟਰ। ਨਹੀਂ ਯਾਰ, ਨਿੱਕਾ ਜਿਹਾ ਜਿਵੇਂ ਬੇਰ ਹੁੰਦਾ। ਅਸਦ ਕੇ ਪਿੰਡ ਸਰਗੋਧੇ ਨਾ ਹਲੇ ਵੀ ਬੇਰ ਜਿਹੜਾ ਸਭ ਤੋਂ ਮਹਿੰਗਾ ਫਲ ਏ। ਨਹੀਂ ਨਹੀਂ, ਬੇਰ ਨੀ ਯਾਰ, ਉਹ ਫਰੂਟਰ ਉਂਝ ਛੋਟੇ ਹੁੰਦੇ ਨੇ, ਤੂੰ ਇੱਧਰ ਆ ਥੋੜੇ ਨੇ। ਆ ਚੈੱਕ ਕਰਕੇ ਡਿਗੜੇ ਨੇ, ਮਾਸ਼ਾਅੱਲਾ ਆ ਵੇਖ ਲੈ, ਆ ਵੇਖ ਡਿਗੜੇ ਨੇ ਖੱਟੇ ਨੇ। ਨਹੀਂ ਹੋਰ ਨਹੀਂ, ਆ ਖੱਟੇ, ਅਜੇ ਖਾ ਕੇ ਵੇਖ, ਖੱਟੇ ਕੱਚੀਆਂ ਚ ਹੀ ਲੈ ਆ ਬੜੇ ਖੱਟੇ ਨੇ। ਅੱਛਾ, ਉਹ ਬੰਦਾ ਵੇਖੋ, ਉਹਨੂੰ ਤੇ ਸਿਰਫ ਚਾਹ ਦਈਏ, ਜਿੱਥੇ ਟੁਰ ਜਾਓ ਚਾਹ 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 ਚਾਹ। ਉਹ ਭਰਾਵਾ ਮਾਲ ਤੇ ਖਾ, ਇੱਥੇ ਆਏ ਆ ਮਾਲ ਤੇ ਖਾ, ਤੂੰ ਇੱਥੇ ਆ ਕੇ ਵੀ ਚਾਹ ਪੀ ਲੱਗ ਗਿਆ। ਕੀ ਗੱਲ ਹੈ ਨਾ, ਉਹ ਮਾਲਟੇ। ਅੱਛਾ ਜੀ, ਇਹਨੇ ਕਾੜੀ ਸਾਹਿਬ ਲਾਣਾ ਕੀ ਕਾੜੀ, ਇਹਨੇ ਕੀ ਕਰਨੀ ਨੇ, ਫਾੜੀਆਂ ਡਬੋ ਕੇ ਚਾਹ ਖਾ ਲਈ, ਇਹਦੀ ਪੱਕੀ ਗੱਲ ਨਾ। ਓਏ ਹੋਏ ਹੋਏ, ਕਿਨੂੰ ਚਾਹ ਦੀ ਡਬੋ ਖਾਣ। ਹਾਂ ਹੈਲੋ। ਅੱਛਾ ਜੀ, ਅਸੀਂ ਹੁਣ ਕਿਨੂਆਂ ਦੇ ਬਾਗ ਚ ਚੱਲੇ ਆ, ਮਾਲਟੇ ਪੁੱਟੇ ਨੇ, 3-4 ਤੋੜੇ ਲੈ ਕੇ ਚੱਲੇ ਆ। ਅਸਦ ਨੇ ਸਾਨੂੰ ਦਿੱਤੇ ਨੇ ਮਾਲਟੇ ਤੇ ਜਾ ਕੇ ਅਸੀਂ ਖਾਵਾਂਗੇ ਨੂਨ ਲਾ ਕੇ ਧੁੱਪੇ। ਤੋੜੇ ਤੇ ਨੀ, ਆ ਕੰਜਰ ਨੇ ਛਾਪਰ ਹੀ ਦਿੱਤਾ ਜਿਹੜਾ। ਇਹ ਵਾਲਾ ਬਾਗ ਆ, ਇਹ ਬੂਟੇ ਤੋਂ ਤੋੜ ਕੇ ਦਿੱਤੇ ਨੇ, ਰਾਜ ਲੁੱਕ ਜਾਣੇ ਆ ਬੂਟੇ ਤੋਂ ਤੋੜ ਕੇ ਦਿੱਤੇ। ਐਡੇ ਐਡੇ ਬੇਰਾਂ ਜਿੱਡੇ ਕਿਨੂ ਨੇ, ਕਿਨੂ ਬੜੇ ਬੜੇ ਵੱਡੇ ਲੱਗੇ ਨੇ ਮਾਸ਼ਾਅੱਲਾ, ਖੁਦਾ ਦੀ ਕੁਦਰਤ ਹੈ ਨਾ, ਦੇਖੋ
ਉਹ ਸਰਗੋਧੇ ਬਾਗ ਹੀ ਬਾਗ ਤੇ ਸਾਡੇ ਉੱਥੇ ਕੋਈ ਬੇਰੀ ਦਾ ਬੂਟਾ ਨਹੀਂ ਲੱਗਾ। ਅੱਲਾ ਸਾਰਿਆਂ ਨੂੰ ਦਵੇ ਤੇ ਅੱਲਾ ਨੇ ਜਿਨ੍ਹਾਂ ਨੂੰ ਨਹੀਂ ਦਿੱਤਾ ਉਹਨਾਂ ਨੂੰ ਪੈਸੇ ਤੇ ਦਿੱਤੇ ਹੀ ਹੋਣੇ ਨੇ, ਉਹ ਰੇੜੀ ਤੋਂ ਮੁੱਲ ਐ ਖਾ ਲੈ। ਕਿਉਂ ਢੇਰਿਆ ਲਿਆ? ਅੱਛਾ ਵੀ ਛੱਡ ਦੇ, ਕਹਿੰਦਾ ਸਾਡੇ ਬੜੇ ਬਾਗ ਹੁੰਦੇ ਸੀ, ਸਾਡੇ ਦਾਦੇ ਪੜਦਾਦੇ ਦੇ ਜੋੜ ਸੀ। ਲੋ ਜੀ ਅਸੀਂ ਮਾਲਟ ਤੋੜ ਲਏ ਨੇ ਤੇ ਹੁਣ ਅਸੀਂ ਖਿੱਚਣ ਲੱਗੇ ਆ ਵਾਪਸ ਦੀ ਤਿਆਰੀ, ਤੇ ਜਾ ਕੇ ਇਹਨਾਂ ਨੂੰ ਨੂਣ ਲਾ ਲਾ ਖਾਵਾਂਗੇ। ਭਾਰ ਨਾ ਲਈਏ ਹੋਰ ਕਿੰਨੇ। ਲੋ ਜੀ ਸ਼ਹਿਰ ਵਾਲਿਆਂ ਵਾਸਤੇ ਗੰਨੇ ਲੈ ਕੇ ਚੱਲੇ ਆ ਮਹਿਮੂਦ ਜੇ ਹੋਰਾਂ ਵਾਸਤੇ। ਉਹ ਜਿਹੜੇ ਆਪਣੇ ਸਟੂਡੀਓ ਵਾਲੇ ਨੇ ਉਹਨੇ ਬੜੀ ਦੇਰ ਦਾ ਕਿਹਾ ਸੀ ਯਾਰ ਗੰਨੇ ਲੈ ਕੇ ਆਈ, ਮੈਂ ਕਿਹਾ ਮਾਲਟ ਧਿਆਨ ਹੈ ਨਾਲ ਦੀ ਨਾਲ ਗੰਨੇ ਵੀ ਰੱਖ ਲਈਏ, ਭਲਾ ਆ ਜਾਏਗਾ ਕਿਸੇ ਦਾ ਚੂਪ ਕੇ ਦਵਾਵਾਂ ਦੇਗਾ ਕਿ ਨਹੀਂ। ਹਾਂਜੀ ਅਸੀਂ ਹੁਣ ਜਾ ਰਹੇ ਹਾਂ ਵਾਪਸ ਗੁਜਰਾਂ ਵਾਲੇ, ਮਾਲਟੇ ਵੀ ਲਿੰਦੇ ਨੇ ਗੰਨੇ ਵੀ ਲਿੰਦੇ ਨੇ ਸਭ ਕੁਛ ਕਰ ਲਿਆ, ਅਬ ਹਮ ਜਾਏਂਗੇ ਵਾਪਿਸ ਗੁਜਰਾਂ ਵਾਲਾ ਜਾ ਕੇ ਉੱਥੇ ਅਸਦ ਨੂੰ ਲਾਵਾਂਗੇ, ਫਿਰ ਉਸ ਤੋਂ ਬਾਅਦ ਜਾਣਾ ਹੈ ਲਾਹੌਰ ਗਾਣਾ ਕਰਨਾ ਹੈ, ਗਾਣੇ ਦੀ ਲੋਕੇਸ਼ਨ ਲੱਭਣੀ ਹੈ ਕਿ ਗਾਣਾ ਕਿੱਥੇ ਕਰਨਾ ਹੈ, ਅਤੇ ਫਿਰ ਕੱਲ੍ਹ ਵਾਪਸ ਇਨਸ਼ਾਅੱਲਾ ਨਨਕਾਣੇ ਜਾ ਕੇ ਉਹ ਹੀ ਪੁਰਾਣਾ ਕੰਮ ਮੱਝਾਂ ਚੋਣੀਆਂ ਪੱਠੇ ਪਾਉਣੇ ਗੋਹਾ ਸੁੱਟਣਾ। ਕੋਈ ਨਹੀਂ ਕੰਮ ਤੋਂ ਕੰਮ ਹੀ ਹੁੰਦਾ, ਅੰਮੀ ਕਹਿਤੀ ਹੈ ਅੰਮੀ ਜਾਨ ਕਹਿਤੀ ਹੈ ਕੋਈ ਕੰਮ ਛੋਟਾ ਨਹੀਂ ਹੁੰਦਾ। ਇਹ ਗੱਲਾਂ ਕਰ ਕਰ ਹੀ ਉਹਨਾਂ ਮੈਨੂੰ ਗੋਹਾ ਸੁੱਟਣ ਲਾ ਦਿੱਤਾ। हमरे हैं हम खाएगा जाके, ये बड़े वाले हम खुद लेके आया था। हां जी असि हुण आ गए हां वापस, ते टाइम हो गया 5:02, उधर टुरे बाबा चिरदे ही, ते हुण जा कुछ खावा पीवांगे। 3 घंटे का सफर सी, ਬਸ ਬਸ ਹੋ ਗਈ ਨੀਂਦ ਆ ਰਹੀ ਤੇ ਮੈਨੂੰ ਕਿਉਂ ਗਿਆ। ਚਲੋ ਫਿਰ ਗੱਡੀ ਮੈਂ ਚਲਾਉਂਦਾ, ਠੀਕ ਹੈ ਇਨਸ਼ਾਅੱਲਾ ਮਿਲਦੇ ਅਗਲੇ ਵਲੌਗ ਚ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ ਤੇ ਨਾਲ ਘੰਟੇ ਵਾਲਾ ਬਟਨ ਦਬਾ ਦੇਣਾ ਤਾਂ ਕਿ ਵੀਡੀਓ ਆਏਗੀ ਤੁਹਾਨੂੰ ਪਤਾ ਲੱਗ ਜਾਏਗਾ। ਲਵ ਯੂ ਐ ਸਾਰਿਆਂ, ਆਪਣਾ ਖਿਆਲ ਰੱਖਣਾ।